अभी सुन रहे हो चावला न्यूज नेटवर्क टोरंटो CNN टोरंटो। भट्टी साहब बहुत बहुत स्वागत है जी, सत श्री अकाल। मेरे वालों भी आप जी सारे श्रोतिया नु सत श्री अकाल जी। की हाल चाल, ठीक ठाक हो? बड़ी कृपा, तुसी सुनाओ जी। बहुत वधिया बहुत वधिया। आओ फिर थोड़ा जा झात मारिए जी, राघव चड्डा जी दे वल शुरू करना चाहोगे? राघव चड्डा जी नु एक टेंपरेरी आरजी कमेटी बनाई गई थी, सलाहकार कमेटी। उसका कारण सिर्फ यह जी टेक्निकल तौर पर बनाई गई थी, टेक्निकल तौर पर उन्हें आरजी ना दिता गया सी, लेकिन मुख्यमंत्री शायद नहीं सी चाहते। उस कमेटी को अज तक जो नोटिफिकेशन हो सकता है ना, राजपाल को प्रवानगी मिल सकती। और जगमोहन सिंह भट्टी नाम के एक वकील ने उन्होंने एक केस दायर किया बकायदा तौर पर अदालत दे विच, एक गैर कानूनी कमेटी। जो हाई कोर्ट से केस गया तो बकायदा तौर पर चीफ जस्टिस ने अज सुनवाई की। सरकारी वकील कह रहा जी वेखो ये कमेटी को हाल की कोई कोई मानता नहीं दिखती गई, एक कमेटी कोई कन्फर्म नहीं, कोई नोटिफिकेशन नहीं हुआ, तो कहते बड़ाई कहते वास्ते जी। ये कमेटी का कोई नोटिफिकेशन नहीं किया गया कि मानता नहीं कि बड़ाई कहते वास्ते में दस जाता। जे तुसी इसे तरह ही चीफ जस्टिस के शब्द है, जे इसे तरह ही तुसी कमेटियां बाके कम चलो ना, तो फिर इलेक्शन थोड़ा सा बंद कर दो। आपे ये लोग कम करेंगे क्यों? तुसी इलेक्शन करवाने हो, करोड़ों रुपए जी सूबे के सरकार ने खर्च कराने, आपे लैवल से नजूतियां कर लिया करो, आपे कम करो, क्यों फर्क पैगा? सरकार ने कहा कि जेड़ी पटीशन बकायदा तौर पर जगमोहन सिंह भट्टी ने अदालत च पाई है, ये सुनवाई सरकार करी, सरकार एक्शन ले। हुण सरकार दे कोल मामला आ गया, तुहानू पता होगा जो ये राजपाल दे कोले गई थी, राजपाल कोलों कन्फर्म नहीं हुई थी, नहीं सी मोहर लगी, तो मुख्यमंत्री साहब ने आप कहता सी जे राजपाल साहब नहीं करते तो फाइल वापस लो। इहदा मतलब यह दिनों वो भी नहीं चाहते कि यह काम हो, लेकिन अज भी 50 नंबर कोठी के वड्डियां वड्डियां करोड़ करोड़ दो दो करोड़ दी कारां जिहड़ी जांदियां उत्थे जाके अपने काम कम जांदियां, वो सीएम ऑफिस नहीं, सीएम रेजिडेंस नहीं जी, वो सिर्फ 50 नंबर कोठी जांदियां। जिहदे करके लोग ही खफा ने, सरकार भी खफा वा, मंत्री भी खफा ने, सारे खफा ने कि एक केस है सी कि उसे जाके कम करा रहे थे कि केस केस सी ने जिहड़ी सी अधिकारियों ने जिहड़ी सी वो ऑर्डर कर रहे, तुहानू पता होगा। अमृत तिवारी जो चीफ सैकटरी सी गए उन्होंने इन्होंने कहता राघव चड्डा ने कि जिहड़ी फाइल होंगी वो मेरे वेख्या तो बगैर के फाइल नहीं जानी सी। उन्हें कहा कि महाराज किस कैपेसिटी में फाइल दिया, अभी फाइल उन्होंने विखा सकते हैं जिन्हें पैदा बकायदा तौर पर संविधान की सौ चुकी विधानसभा जी, दूजे नहीं विखा सकते। उन्हें क्या नहीं, उन्हें फिर मुख्यमंत्री साहब ने गल करती भाई मैनू नहीं है बारह खाता जी गल तुम कहीं नहीं, मैं उन्होंने जाके दिल जो नहीं कर सकता, वो मैनू कैसे बुला अपने को। फिर उन्होंने तबादला कर दिया गया सी। आज अमृत तिवारी कहते जी मैं पंजाब से रहना नहीं चाहता, मैनू सेंटर से डेपुटेशन से भेज दो। इस करके सरकार से अपने आप की उलझी पई है, लेकिन फिर भी मान सरकार जिम्मी जोगी है कुछ ना कुछ काम कर रही है। जिम्मे हूं उन्होंने बिजली माफ की गल 600 यूनिट की गल की, सितंबर तक जो बिल आने वे पता लगेगा मान सरकार ने कि खटिया से कितना कमाया वा। वैसे भी ऐलान तो बड़ी कर रहे हैं क्योंकि समा थोड़ा वा, अजे कई टेक्निकल प्रॉब्लम वा जिसे करके कामयाबी नहीं पूरी मिली, कोशिश मुख्यमंत्री साहब पूरी कर रहे जी। भट्टी साहब गलबात तुसीं कीती बिजली नूं लै के, एक अजिही न्यूज़ भी पिछे जी आई सी कि जिहड़े डिफॉल्टर सी दिसंबर तो पहला पहला उन्हां दीआं जिन्नियां भी जो बिल सी ओह माफ़ कीतियां जा रहियां ने, जो माफ़ कीतियां गईआं ने, किन्नी सच्चाई है इस खबर दे विच? बिकॉज कई साडे NRI वीर इस वेले पुछ रहे ने, बिकॉज सानूं एक ईमेल भी आई सी कि जिहड़े साडे मेनटेनेंस वाले लोग ने कि तुसीं अगर किसी ने नहीं पे कीता तां ओह माफ़ ने जी, किन्नी सच्चाई है इस गल दे विच? देखो बहुत सारे बिल तो चनी साहब माफ कर गए,
ਪਰ ਜਦੋਂ ਵੀ ਜੇਈ ਕੋ ਜਾਈਦੇ ਆ, ਮੈਨੂੰ ਚਲੋ ਮੈਂ ਖਾਸ ਆਪਣੇ ਕੋਈ ਉੱਥੇ ਦੇ ਰਿਲੇਟਿਵਸ ਹੀ ਆ, ਉਹ ਜੇਈ ਕੋ ਗਏ ਉਹ ਕਹਿੰਦੇ ਆਹ ਗੱਲਬਾਤ ਹੈ, ਕਹਿੰਦੇ ਦਾਦੀ ਤਾਂ ਕੋਈ ਸਾਡੇ ਸਾਹਮਣੇ ਕੋਈ ਗੱਲ ਇੱਦਾਂ ਦੀ ਆਈ ਨਹੀਂ। ਕਿਸ ਨੂੰ ਚੈਲੰਜ ਕਰ ਸਕਦੇ ਨੇ ਉਹ? ਮੈਂ ਤੁਹਾਨੂੰ ਉਹੀ ਗੱਲ ਕਹੀ ਜੀ, ਜਿਹੜੇ ਪਹਿਲੇ ਬਿੱਲ ਸੀ ਚੰਨੀ ਸਾਹਿਬ ਦੇ ਟਾਈਮ ਤੇ ਉਹ ਬਕਾਇਦਾ ਤੌਰ ਤੇ ਮਾਫ ਹੋਏ, ਵਿੱਚ ਕੋਈ ਦੋਰਾ ਨਹੀਂ। ਉਸ ਤੋਂ ਬਾਅਦ ਕੁਛ ਬਿੱਲ ਜਿਹੜੀ ਭਗਵੰਤ ਮਾਨ ਹੋਣਾ ਵੀ ਕਿਹਾ ਸੀ ਬਿੱਲ ਮਾਫ ਹੋਣਗੇ, ਬਿਜਲੀ ਚ ਨਹੀਂ ਬਿੱਲ ਕਰੇ ਉਹਨਾਂ ਨੂੰ ਲੋੜ ਨੀ ਪਊਗੀ। ਜਿਹੜਾ ਅਗਲਾ ਬਿੱਲ ਹੋਊਗਾ ਸਤੰਬਰ ਦੇ ਵਿੱਚ, ਉਹਦੇ ਵਿੱਚ ਜੇ ਇਲਾਕੇ ਆਉਂਦੇ ਤੇ ਫਿਰ ਇਹਦੇ ਤੇ ਜ਼ਰੂਰ ਆਪਾਂ ਕਾਰਵਾਈ ਕਰਾਂਗੇ, ਕਿਉਂਕਿ ਹਾਲ ਦੀ ਜਿਹੜੀ ਬਿੱਲ ਕੋਈ ਆ ਨਹੀਂ ਰਿਹਾ। ਬਿੱਲ ਆਊਗਾ ਤੇ ਪਤਾ ਲੱਗੂ ਕਿ ਕਿੰਨਾ ਬਿੱਲ ਹੈ ਕਿੰਨਾ ਨਹੀਂ ਹੈ। ਜੇਈ ਵੀ ਦੱਸੋ ਆਰ ਆਈ ਨੇ ਸਹੀ ਗੱਲ, ਜਿਹੜਾ ਆ ਰਹੀ ਹੈ ਉਹ ਦੱਸੇਗਾ ਵੀ ਬਿੱਲ ਮਾਫ਼ ਹੋਏ ਕਿ ਨਹੀਂ। ਜੇਈ ਤੇ ਸਿਰਫ ਮੇਨਟੇਨੈਂਸ ਕਰੂਗਾ ਨਾ, ਉਹ ਤਾਂ ਉੱਥੇ ਕਰ ਲਾਂਗੇ। ਓਕੇ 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 ਠੀਕ ਹੈ ਜੀ। 905-813-1320 ਲਾਈਨਸ ਅਸੀਂ ਓਪਨ ਕਰ ਚੁੱਕੇ ਹਾਂ ਜੀ, ਤੁਹਾਡਾ ਕੋਈ ਸਵਾਲ ਜਵਾਬ ਹੋਵੇ ਜੀ ਸਾਨੂੰ ਕਰ ਸਕਦੇ ਹੋ 9058131310। ਕਾਫੀ ਚਰਚਾ ਦੇ ਵਿੱਚ ਇਸ ਵੇਲੇ ਚੱਲ ਰਹੇ ਨੇ ਜੀ ਡਾਕਟਰ ਰਾਜ ਬਹਾਦੁਰ, ਅਤੇ ਚੈਲੰਜ ਕਰ ਰਹੇ ਨੇ ਜੀ ਸਰਕਾਰ ਨੂੰ। ਉੱਥੇ IAS ਬੀਬੀ ਅੰਮ੍ਰਿਤ ਕੌਰ ਗਿੱਲ ਜੀ ਵੀ ਨੇ ਇਨਕਾਰ ਕਰ ਦਿੱਤਾ ਜੀ ਅਸਤੀਫਾ ਲੈਣ ਨੂੰ। ਹੋਇਆ ਇਹ ਹੈ ਜੀ, ਬੀਬੀ ਅੰਮ੍ਰਿਤ ਕੌਰ ਗਿੱਲ ਜਿਹੜੀ ਹੈ ਇਹ ਬੜੀ ਇਮਾਨਦਾਰ ਜਿਹੜੀ ਹੈ ਔਰ ਬੜਾ ਵਧੀਆ, ਜਿਹਨੂੰ ਸੱਚ ਨੂੰ ਸੱਚ ਝੂਠ ਨੂੰ ਝੂਠ ਕਹਿਣ ਵਾਲੀ, ਅੱਛੇ ਘਰਾਣੇ ਤੋਂ ਆ। ਬੇਸਿਕਲੀ ਬੀਬੀ ਦਾ ਪਿਛੋਕੜ ਜਿਹੜਾ ਸਾਰਾ ਗੜੀ ਦੇ 22 ਸ਼ਹੀਦ ਨੇ ਜਿਨ੍ਹਾਂ ਨੂੰ ਅੱਜ ਵੀ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਹਰ 12 ਸਤੰਬਰ ਨੂੰ ਸਲਾਮੀ ਦਿੱਤੀ ਜਾਂਦੀ ਅੱਜ ਵੀ, ਉਹ 12-22 ਸ਼ਹੀਦਾਂ ਇਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਸ਼ਾਮਿਲ ਸੀ, ਭਾਈ ਭੋਲਾ ਸੀ, ਸ਼ਾਇਦ ਕਾਂਸਟੇਬਲ ਸੀ ਕਿ ਸਰਜਨ ਸੀ, ਮੈਨੂੰ ਜਾਣਕਾਰੀ ਨਹੀਂ ਪਤਾ। ਉਸ ਪਰਿਵਾਰ ਤੋਂ ਬੀਬੀ ਹੈਗੀ। ਬੀਬੀ ਨੇ ਸਮਾਜਿਕ ਸੁਰੱਖਿਆ ਦੇ ਵਿੱਚ ਡਾਕਟਰ ਬਲਜੀਤ ਕੌਰ ਨਾਲ ਕੰਮ ਕੀਤਾ। ਬੀਬੀ ਦੀ ਬਦਲੀ ਉੱਥੋਂ ਜਿਹੜੀ ਸੀ ਉਹ ਬਕਾਇਦਾ ਤੌਰ ਤੇ ਪੰਸਦ ਦੇ ਵਿੱਚ MD ਵਜੋਂ। ਤੇ ਜਿਹੜੇ ਸਾਡੇ ਗੁਰਕੀਰਤ ਕਿਰਪਾਲ ਸਿੰਘ ਹੋਰੀ ਨੇ ਸੈਕਟਰੀ ਫੂਡ, ਉਹਨਾਂ ਦੀ ਇੰਟਰਫੀਰੈਂਸ ਤੇ ਬਹੁਤ ਚੱਲੀ। ਉਹਨਾਂ ਬੀਬੀ ਨੂੰ ਪਹਿਲਾਂ ਡਰਾਇਆ ਜਦੋਂ ਜੁਆਇਨ ਕਰਨ ਲੱਗੀ ਸੀ, ਤੂੰ ਬੀਬੀ ਜੁਆਇਨ ਨਾ ਕਰੀ, ਇੱਥੇ ਤੇ ਬੰਦੇ ਵੇਖੋ ਜੀ ਪਰਚੇ ਹੋ ਜਾਂਦੇ ਆ, ਤੈਨੂੰ ਪਹਿਲਾਂ ਵਕੀਲ ਕਰਨਾ ਪਊਗਾ, ਤੇ ਮੁਕਦਮੇ ਦਰਜ ਹੋ ਜਾਂਦੇ। ਕਹਿੰਦੀ ਮੈਂ ਕਹਿੰਦੀ ਸਰ ਮੈਂ ਬੜੀ ਜਿਹਾ ਕੰਮ ਕੀਤਾ ਵਾ, ਕੋਈ ਨਵਾਂ ਨਹੀਂ ਕਰਨ ਲੱਗੀ। 27 ਸਾਲ ਦੀ 28 ਸਾਲ ਦੀ ਮੇਰੀ ਸਰਵਿਸ ਹੈਗੀ, ਮੇਰੀ ਕੋਈ ਨਵੀਂ ਗੱਲ ਨਹੀਂ। ਹੈ ਚਲੋ ਬੀਬੀ ਨੇ ਜੁਆਇਨ ਕਰ ਲਿਆ। ਜੁਆਇਨ ਕਰਨ ਤੋਂ ਬਾਅਦ ਮੰਤਰੀ ਸਾਹਿਬ ਉਹਨੂੰ ਕਹਿੰਦੇ ਆ ਕਿ ਬੀਬੀ ਜੀ ਆਹ ਬਦਲੀ ਫਲਾਣੀ ਜਗ੍ਹਾ ਕਰ। ਉਹ ਜਾ ਕੇ ਰਿਕਾਰਡ ਚੈੱਕ ਕਰਦੀ, ਉਹ ਕਹਿੰਦੀ ਜੀ ਸਰ ਇਹਦੀਆਂ ਸ਼ਿਕਾਇਤਾਂ ਹੋਰ ਵੀ ਬੜੀਆਂ ਹੈਗੀਆਂ ਬੰਦੇ ਦੀਆਂ, ਕਿ ਕਮਰੇ ਸਿਰ ਘੁਟਾਲਾ ਹੋਇਆ ਸੀ ਤੇ ਉਹਦੇ ਵਿੱਚ ਇਹਦਾ ਨਾਂ ਆਉਂਦਾ ਸੀ, ਭਾਵੇਂ ਉਹ ਸੋਲਟਡ ਮਾਮਲਾ ਹੋ ਗਿਆ ਸੀ, ਕੋਈ ਗੱਲ ਨਹੀਂ ਸੀ ਹੈਗੀ, ਲੇਕਿਨ ਨਾਂ ਆਇਆ ਸੀ। ਤੇ ਤੁਸੀਂ ਕੋਈ ਹੋਰ ਸਟੇਸ਼ਨ ਦੇ ਦਿਓ, ਪਟਿਆਲਾ ਨੀ, 2-3 ਸਟੇਸ਼ਨ ਦੇ ਦਿਓ। ਤੇ ਉਹ ਕਹਿੰਦੇ ਠੀਕ ਜੀ। ਉਹਨਾਂ 2-3 ਸਟੇਸ਼ਨ ਹੋਰ ਦੇ ਦਿੱਤੇ ਤੇ ਉਸ DM ਦੀ ਬਦਲੀ, ਜਿਹੜੀ ਡਿਸਟ੍ਰਿਕਟ ਮੈਨੇਜਰ ਦੀ ਬਦਲੀ, ਇਹਨਾਂ ਨੇ ਫਤਿਹਗੜ੍ਹ ਸਾਹਿਬ ਕਰ ਦਿੱਤੀ। ਪਟਿਆਲਾ ਤੇ ਫਤਿਹਗੜ੍ਹ ਤੋਂ ਬਹੁਤਾ ਫਰਕ ਨਹੀਂ। ਹੁਣ ਜਿਹੜੇ ਗੁਰਕੀਰਤ ਕਿਰਪਾਲ ਸਿੰਘ, ਉਹਨੂੰ ਪੁੱਛਿਆ ਨੀ, ਉਹ ਕਹਿੰਦੇ ਸੀ ਇਸ ਬੰਦੇ ਦੀ ਬਦਲੀ ਤੇ ਕਿਸੇ ਜੀ ਕਰ ਰਹੇ ਨੀ। ਉਹਨਾਂ ਬੀਬੀ ਨੂੰ ਕਿਹਾ ਵੀ ਬੀਬੀ ਤੇਰੀ ਜਿੱਤ ਕਿਉਂ ਮੇਰੇ ਪਿੱਛੇ ਬਦਲੀ ਕਰਦੀ? ਕਹਿੰਦੀ ਮੇਰੀ ਜਿੱਤ ਕਰ ਪਈ ਹੈ ਤੇ ਮੈਨੂੰ ਮੰਤਰੀ ਸਾਹਿਬ ਨੇ, ਮੰਤਰੀ ਸਾਹਿਬ ਦੀ ਇੱਛਾ ਸੀ ਬਦਲੀ ਕੀਤੀ ਜਾਵੇ, ਤੇ ਮੈਂ ਕਰਤੀ। ਮੰਤਰੀ ਸਾਹਿਬ ਪੁੱਛ ਲਓ। ਥੋੜੇ ਚਿਰੇ ਬਾਅਦ ਸੈਕਟਰੀ ਸਾਹਿਬ ਦਾ ਫੋਨ ਆ ਵੀ ਮੇਰੀ ਮੰਤਰੀ ਸਾਹਿਬ ਗੱਲ ਹੋ ਗਈ ਆ, ਤੁਸੀਂ ਇਹਦੀ ਬਦਲੀ ਕੈਂਸਲ ਕਰ। ਬੀਬੀ ਬਕਾਇਦਾ ਤੌਰ ਤੇ ਮੰਤਰੀ ਦਾ ਇਨਕਲ ਕਰਦੀ, ਮੰਤਰੀ ਕਹਿੰਦਾ ਬਿਲਕੁਲ ਕੋਈ ਬਦਲੀ ਕੈਂਸਲ ਕਰਨ ਦੀ ਕੋਈ ਗੱਲ ਨਹੀਂ ਹੋਈ, ਜਿਤਨਾ ਬਦਲੀ ਕੀਤੀ ਰਹਿਣ। ਉਹ ਬੀਬੀ ਨੇ ਰਹਿਣ ਦਿੱਤੀ ਤੇ ਫਿਰ ਸਕੱਤਰ ਸਾਹਿਬ ਨੇ ਇੱਕ ਸਰਕੂਲਰ ਜਾਰੀ ਕਰਤਾ ਵੀ ਪੰਸਦ ਦੇ ਵਿੱਚ ਕੋਈ ਵੀ ਬਦਲੀ ਹੋਵੇ ਜਾਂ ਕੋਈ ਵੀ ਕੰਮ ਹੋਊਗਾ ਮੇਰੇ ਹੁਕਮ ਤੋਂ ਬਗੈਰ ਨਹੀਂ ਹੋਊਗਾ। ਤੇ ਬੀਬੀ ਨੇ ਫਿਰ ਕਿਹਾ ਜੇ ਮੇਰੀ ਲੋੜ ਹੀ ਨਹੀਂ ਤੇ ਚੁੱਕੋ ਮੇਰਾ ਅਸਤੀਫਾ ਤੇ ਮੈਂ ਘਰ ਨੂੰ ਚੱਲੀ ਆ, ਮੈਨੂੰ VRF ਦੇ। ਉਹ VRF ਮੰਗ ਲਈ ਉਹਨੇ, VRF 3 ਮਹੀਨੇ ਟਾਈਮ ਦੇ ਦਿੱਤਾ ਵੀ 3 ਮਹੀਨੇ ਚ ਆਪਣਾ ਬੰਦੋਬਸਤ ਕਰ ਲਏ ਤੇ ਮੈਨੂੰ VRF। ਜਦੋਂ ਉਹਨੇ VRF ਮੰਗ ਲਈ, ਹੁਣ ਪੇਚਾ ਬੜਾ ਫਸ ਗਿਆ ਬੀਬੀ ਇਮਾਨਦਾਰ। ਬੀਬੀ ਡਾਕਟਰ ਬਲਜੀਤ ਕੌਰ ਵੀ ਕਹਿੰਦੀ ਬੀਬੀ ਨਾ ਜਾਂਦੀ ਕੰਮ ਕਰਨ ਲਈ ਬੀਬੀ ਹੈ ਜੀ। ਹੁਣ ਬੀਤੇ ਕੱਲ ਕੀ ਹੋਇਆ, ਬੀਬੀ ਨੂੰ ਬਕਾਇਦਾ ਤੌਰ ਤੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਚ ਬੁਲਾਇਆ ਗਿਆ, ਕੈਂਪ ਆਊਟ ਜਿਹੜਾ ਕੈਂਪ ਆਫਿਸ ਉਹਨਾਂ ਦਾ।
ਉੱਥੇ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ, ਉਹਨਾਂ ਦੇ ਦੋ ਓਐਸਡੀ ਤੇ ਇੱਕ ਐਸਡੀ ਮੁਖੀ ਉੱਥੇ ਬੈਠਾ। ਉਹਨਾਂ ਨੇ ਬੀਬੀ ਨੂੰ ਕਿਹਾ, ਬੀਬੀ ਜੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਹ ਹੁਕਮ ਸਾਡਾ ਨਹੀਂ, ਇਹ ਮੁੱਖ ਮੰਤਰੀ ਸਾਹਿਬ ਦਾ ਹੁਕਮ ਆ, ਤੁਸੀਂ ਆਪਣੀ ਵੀਆਰਐਸ ਵਾਲੀ ਜਿਹੜੀ ਅਰਪਿੰਗ ਦਿੱਤੀ ਉਹ ਵਾਪਸ ਲੈ। ਤੁਹਾਨੂੰ ਮੁੱਖ ਮੰਤਰੀ ਸਾਹਿਬ ਕਹਿ ਰਹੇ, ਉਹਨਾਂ ਦੇ ਬਿਆਨ ਤੇ ਅਸੀਂ ਕਹਿ ਰਹੇ। ਉਹ ਕਹਿੰਦੀ ਵੀ ਮੈਂ ਸੋਚੂਗੀ, ਮੈਂ ਫੈਸਲਾ ਕਰ ਲਿਆ ਬੀਐਸਪੀ ਸਵੇਰੇ 10 ਵਜੇ ਉਹਨਾਂ ਨੂੰ ਬੁਲਾਉਂਦੇ ਤੇ ਬੀਬੀ ਉੱਥੇ ਇਹ ਜਵਾਬ ਦੇ ਕੇ ਆ ਜਾਂਦੀ ਤੇ ਸ਼ਾਮੀ 3:30 ਵਜੇ ਉਹਨਾਂ ਨੂੰ ਡਾਕਟਰ ਦਲਜੀਤ ਕੌਰ ਜਿਹੜੀ ਮੰਤਰੀ ਨੇ ਜਿਹਨਾਂ ਨਾਲ ਸਮਾਜਿਕ ਸੁਰੱਖਿਆ ਦੇ ਬੀਬੀ ਨੇ ਕੰਮ ਕੀਤਾ ਸੀ ਉਹ ਬੁਲਾਉਂਦੇ। ਉਹ ਕਹਿੰਦੇ ਬੀਬੀ ਤੁਸੀਂ ਮੇਰੇ ਨਾਲ ਕੰਮ ਕੀਤਾ, ਮੈਨੂੰ ਤੁਹਾਡਾ ਕੰਮ ਪਸੰਦ ਆ, ਤੁਹਾਡੇ ਵਰਗੇ ਅਫਸਰ ਸਾਨੂੰ ਲੋੜ ਆ ਤੇ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਜਿੱਥੇ ਤੁਸੀਂ ਕਹੋ ਬਦਲੀ ਕਰਾ ਦਿੰਦੇ, ਜਿੱਥੇ ਵੀ ਕਹੋ ਜਿਹੜੀ ਮਰਜ਼ੀ ਕਹੋ, ਤੁਸੀਂ ਆਪਣੀ ਵੀਆਰਐਸ ਦੀ ਐਪਲੀਕੇਸ਼ਨ ਵਾਪਸ ਲੈ। ਬੀਬੀ ਕਹਿੰਦੀ ਜੀ ਮੈਂ ਫੈਸਲਾ ਕਰ ਲਿਆ, ਮੈਂ ਸੋਚੂਗੀ। ਉਹਨਾਂ ਨੇ ਉਹਨਾਂ ਨੂੰ ਕੋਈ ਲੱਤ ਬਹਾਨੀ ਫੜੇ ਬੀਬੀ ਅਮਰਪਾਲ ਅਮਰਤ ਕੌਰ ਗਿੱਲ ਨੇ, ਲੇਕਿਨ ਚਾਹੀਦਾ ਇਹ ਆ ਕਿ ਇਹਨਾਂ ਨੂੰ ਵਿੱਚ ਪੈ ਕੇ ਦੋਵਾਂ ਧਿਰਾਂ ਦਾ ਜਾ ਦੇ ਉਹਦੀ ਬਦਲੀ ਕਰ ਦਿੰਦੇ, ਉਹਦੀ ਬਦਲੀ ਕਰ ਦਿੰਦੇ। ਗੁਰਕੀਰਤ ਕਿਰਪਾਲ ਸਿੰਘ ਇਹੋ ਜਿਹਾ ਨੈਗੇਟਿਵ ਮਾਈਂਡ ਇੱਕ ਅਫਸਰ ਆ ਜਿਹਨੇ ਕੱਲ ਕੋਈ ਵੀ ਅੱਜ ਤੱਕ ਚਾਹੀਦਾ ਕੰਮ ਨਹੀਂ ਕੀਤਾ। ਜੇ ਉਹ ਸਾਡੇ ਪੱਤਰਕਾਰ ਮਹਿਕਮੇ ਉੱਥੇ ਪਿੱਛੇ ਪਾਸੇ ਜ਼ਮੀਨਾਂ ਦੀਆਂ ਤਰਤਾ ਪਾਸੀਆਂ, ਉੱਥੇ ਵਿਰੋਧ ਹੋਇਆ, ਉੱਥੇ ਮੁਜ਼ਾਹਰੇ ਹੋਏ, ਮੁੜ ਕੇ ਬਦਲੀ ਕੀਤਾ ਗਿਆ। ਮਾਲਵਿੰਦਰ ਸਿੰਘ ਜੱਗੀ ਇੱਥੇ ਸੈਕਟਰੀ ਲਾਏ ਸੀ, ਬੜੇ ਵਧੀਆ ਬੰਦੇ ਸੀ, ਹਰ ਇੱਕ ਨਾਲ ਮਿਲਜੁਲ ਰੱਖਦੇ ਸੀਗੇ। ਹੁਣ ਜਾ ਕੇ ਗੁਰਕੀਰਤ ਕਿਰਪਾਲ ਸਿੰਘ ਬਦਲੀ ਕਰਕੇ ਜਿਹੜਾ ਅਸੀਂ ਬੀਬੀ ਨੂੰ ਕਹਿਣ ਟਿਕਟ ਦਿੰਦੀ ਹੈ ਤੇ ਮੰਨਦੇ, ਜੇ ਉਹਦੀ ਬਦਲੀ ਨਹੀਂ ਕੀਤੀ ਬੀਬੀ ਕਿਉਂ ਮੰਨੇ। ਸਭ ਤੋਂ ਵੱਡੀ ਨਲੈਕੀ ਉਸ ਮੰਤਰੀ ਦੀ ਆ ਜਿਹੜਾ ਇੱਕ ਬਦਲੀ ਨਹੀਂ ਕਰਾ ਸਕਦਾ। ਜੇ ਉਹਦੀ ਬਦਲੀ ਹੀ ਹੁੰਦੀ ਤੇ ਸ਼ਾਇਦ ਨੌਪੰਦਾ ਆਉਂਦੀ, ਤੇ ਬੀਬੀ ਵਾਕਈ ਕੰਮ ਕਰਨ ਵਾਲੀ ਆ। ਏਡੀਸੀ ਲੁਧਿਆਣੇ ਰਹੀ ਆ, ਉੱਥੇ ਵੀ ਉਹਨੇ ਕੰਮ ਕੀਤਾ ਵਾ, ਲੋਕ ਯਾਦ ਕਰਦੇ ਅੱਜ ਵੀ ਉਹਨੂੰ। ਇਸ ਕਰਕੇ ਲੱਗਦਾ ਵੀ ਸਾਡੇ ਸਮਾਜ ਨੂੰ ਤੇ ਸਾਡੀਆਂ ਸਰਕਾਰਾਂ ਨੂੰ ਇਹੋ ਜਿਹੇ ਇਮਾਨਦਾਰ ਅਫਸਰਾਂ ਦਾ ਕੰਮ ਪਸੰਦ ਨਹੀਂ। ਪੜੀ ਸਾਹਿਬ, ਕਿਸੇ ਨੂੰ ਛੋਟਾ ਕਹਿ ਕੇ ਕੋਈ ਵੱਡਾ ਨਹੀਂ ਬਣ ਜਾਂਦਾ, ਤੇ ਅੱਜ ਜੇ ਏਦਾਂ ਦੀ ਗੱਲਬਾਤ ਹੁੰਦੀ ਤਾਂ ਸਾਰੇ ਹੀ ਵੱਡੇ ਹੁੰਦੇ। ਮਾਮਲਾ ਰਾਸ਼ਟਰਪਤੀ ਨੂੰ ਰਾਸ਼ਟਰਪਤਨੀ ਅਖਵਾਉਣ ਦਾ, ਇਹਦੀ ਕੀ ਖਬਰ ਹੈ ਜੀ? ਦੇਖੋ ਮਾੜੀ ਗੱਲ ਆ ਜੀ, ਪਿਛਲੀ ਲੋਕ ਸਭਾ ਦੇ ਵਿੱਚ ਬਕਾਇਦਾ ਤੌਰ ਤੇ ਵਿਰੋਧੀ ਧਿਰ ਦੇ ਆਗੂ ਰਹੇ ਅਧੀਰ ਰੰਜਨ ਚੌਧਰੀ, ਇਸ ਵੇਲੇ ਮਿਸਟਰ ਰਾਜ ਸਭਾ ਚੋਣ ਹਾਰ ਗਏ। ਇਹਨਾਂ ਨੇ ਕਹਿਤਾ ਕਿ ਰਾਸ਼ਟਰਪਤਨੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੇ ਉਹਨਾਂ ਨੂੰ ਰਾਸ਼ਟਰਪਤਨੀ ਕਹਿਤਾ ਤੇ ਇਸਦਾ ਪੰਗਾ ਪੈ ਗਿਆ। ਭਾਈ ਤੂੰ ਔਰਤ ਦੀ ਤੁਹੀਨ ਕੀਤੀ, ਉਸ ਔਰਤ ਦੀ ਤੁਹੀਨ ਕੀਤੀ ਜਿਹੜੀ ਔਰਤ ਇਸ ਲੋਕ ਸਭਾ ਦੇ ਵਿੱਚ ਇੱਕ ਤੇਰੀ ਪ੍ਰਧਾਨੀ ਹੈ ਸੋਨੀਆ ਗਾਂਧੀ ਨੇ। ਚਲੋ ਕਾਫੀ ਰੌਲਾ ਪਿਆ, ਸਿਮਰਤੀ ਰਾਣੀ ਨੇ ਬੜਾ ਰੌਲਾ ਪਿਆ, ਹੋਰ ਨੇ ਰੌਲਾ ਪਿਆ ਵੀ ਇਹਨੇ ਰਾਸ਼ਟਰ ਵਿੱਚ ਤੁਹੀਨ ਕੀਤੀ, ਇਹਦੇ ਖਿਲਾਫ਼ ਮੁਕਦਮਾ ਦਰਜ ਕੀਤਾ ਜਾਵੇ, ਇਹਨੂੰ ਕੱਢਿਆ ਜਾਵੇ, ਬਾਹਰ ਕੱਢਿਆ ਜਾਵੇ, ਅੰਦਰ ਕੱਢਿਆ ਜਾਵੇ। ਤੇ ਅਧੀਰ ਰੰਜਨ ਚੌਧਰੀ ਨੇ ਇਹ ਕਹਿ ਕੇ ਮਾਫ਼ੀ ਮੰਗ ਲਈ ਵੀ ਵੇਖੋ ਮੇਰੇ ਜਿਹੜੀ ਹਿੰਦੀ ਮੈਨੂੰ ਪ੍ਰੋਪਰ ਆਉਂਦੀ ਨੀ, ਹਿੰਦੀ ਦੀ ਜ਼ਬਾਨ ਕੋਈ ਪਿੱਛੇ ਹੋ ਗਈ ਆ, ਮੈਨੂੰ ਨੀ ਪਤਾ, ਤੇ ਮੈਂ ਤੁਹਾਡੇ ਕੋਲੋਂ ਵੀ ਮੈਂ ਰਾਸ਼ਟਰਪਤੀ ਕੋਲੋਂ ਮਾਫ਼ੀ ਲਈ। ਉਹਨੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਮਾਫ਼ੀ ਦੀ, ਚਲੋ ਲਿਖਤੀ ਠੀਕ ਆ, ਲੇਕਿਨ ਸਵਾਲ ਇਹ ਪੈਦਾ ਹੁੰਦਾ ਕਿ ਰਾਸ਼ਟਰਪਤੀ ਦੇ ਖਿਲਾਫ਼ ਇਹੋ ਜਿਹੀ ਟਿੱਪਣੀ ਕਰਕੇ ਤੁਸੀਂ ਵੱਡੇ ਬਣ ਸਕਦੇ? ਜਿਹੜਾ ਵੀ ਬੰਦਾ ਆਪਣੇ ਤੋਂ ਕਿਸੇ ਵੱਡੇ ਦੀ ਤੁਹੀਨ ਕਰਕੇ ਵੱਡਾ ਬਣਨ ਦੀ ਕੋਸ਼ਿਸ਼ ਕਰਦਾ ਉਹ ਕਦੀ ਵੀ ਵੱਡਾ ਨਹੀਂ। ਇਸ ਕਰਕੇ ਅਧੀਰ ਰੰਜਨ ਚੌਧਰੀ ਨੇ ਭਾਵੇਂ ਉਹ ਆਪਣੀ ਦੇ ਦਿੱਤੀ ਹੈ, ਚਿੱਠੀ ਦੇ ਦਿੱਤੀ ਹੈ ਮਾਫ਼ੀ ਦੀ, ਲੇਕਿਨ ਫਿਰ ਵੀ ਇਹ ਚਰਚਾ ਦਾ ਵਿਸ਼ਾ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ। ਰਾਸ਼ਟਰਪਤੀ ਦਾ ਅਪਮਾਨ ਜਿਹੜਾ ਉਹ ਸਹਾਰਨਾ ਕਿਸੇ ਲਈ ਵੀ ਔਖਾ। ਲੋਕਾਂ ਨੇ ਵੀ ਕਾਫ਼ੀ ਕਿਹਾ ਸੀ ਇਹਨੇ ਜੋ ਕੀਤਾ ਗਲਤ ਕੀਤਾ, ਇਹਨੂੰ ਆਪਣੇ ਸ਼ਬਦ ਵਾਪਸ ਹੀ ਲੈਣੇ ਚਾਹੀਦੇ, ਇੱਕ ਕਾਰਵਾਈ ਕੀਤੀ ਜਾਣੀ। ਨਰਿੰਦਰ ਮੋਦੀ ਨੂੰ ਹਮੇਸ਼ਾ ਵਿਰੋਧੀ ਪਾਰਟੀਆਂ ਨੂੰ ਨਿਸ਼ਾਨੇ ਤੇ ਰੱਖਦੀ ਹੈ, ਉਹਨਾਂ ਨੂੰ ਮੌਤ ਦੇ ਸੌਦਾਗਰ ਤਾਂ ਕਹਿੰਦੀ ਹੈ। ਇਹ ਘਟੀਆ ਬਿਆਨਬਾਜ਼ੀ ਬਹੁਤ ਹੀ ਖੂਬਸੂਰਤ ਪਹਿਲੂ ਨੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੇ ਯਾਰ, ਤੁਹਾਡਾ ਪ੍ਰਧਾਨ ਮੰਤਰੀ ਕਿਉਂ ਇਹੋ ਜਿਹੀ ਗੱਲਾਂ ਕਰਦੇ? ਤੁਸੀਂ ਜਿਹੜੀ ਗੱਲ ਕਰ ਰਹੀ ਆ ਉਹ ਤੁਸੀਂ ਬਕਾਇਦਾ ਤੌਰ ਤੇ ਦਲੀਲ ਨਾ ਕਰ ਸਕਦੇ, ਤੋਂ ਮਤਲਬ ਗਾਉਣ ਵਾਲੇ ਦੀ ਆ। ਵੇਖੋ ਮੁੱਖ ਮੰਤਰੀ ਪ੍ਰਧਾਨ ਮੰਤਰੀ ਤੇ ਭਾਵੇਂ ਉਹਨਾਂ ਦਾ ਵਕਾਰ ਬਹੁਤ ਜ਼ਿਆਦਾ, ਵਿਦੇਸ਼ਾਂ ਚ ਵੀ ਹੈਗਾ ਤੇ ਦੇਸ਼ ਚ ਵੀ ਹੈਗਾ,
लेकिन जिहड़े लोग उहनां दे तोहमतां लाउंदे उहनां दीआं दुकानां दिन प्रति दिन बंद हो रही। इस करके अपने तों किसे वड्डे नूं प्रधानमंत्री नूं जां कितें राष्ट्रपति दे खिलाफ भद्दी शब्दावली वरत के जे कोई बंदा कोई वड्डा बन जाऊगा, वड्डा बनना उहदे लई बहुत मुश्किल आ। ਉਹ ਇੱਕ ਵਪਾਰ ਜਿਹਨੀਅਤ ਦਾ ਬੰਦਾ ਆਪਾਂ ਕਹਿ ਸਕਦੇ। ਇਸ ਕਰਕੇ ਅੱਗੇ ਤੋਂ ਖਿਆਲ ਰੱਖਿਆ ਜਾਵੇ ਕਿ ਕਦੀ ਵੀ ਇਹੋ ਜਿਹੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਤੇ ਟਿੱਪਣੀ ਕਰਨੀ ਤੇ 100 ਵਾਰੀ ਸੋਚੋ। ਦੇਖੋ ਰਾਹੁਲ ਗਾਂਧੀ ਟਿੱਪਣੀ ਕਰਦਾ ਹੁੰਦਾ ਸੀ, ਲੇਕਿਨ ਉਹ ਮੋਦੀ ਜੀ ਕਹਿ ਕੇ ਕਰਦਾ ਸੀ, ਇਹ ਨੀ ਗੱਲ ਰਹੀ। ਮੋਦੀ ਜੀ ਪ੍ਰਧਾਨ ਮੰਤਰੀ ਸਭ ਕੇ ਕਰਦਾ ਤੇ ਜਿੱਦਾਂ ਤੁਸੀਂ ਕੀਤੀ ਟਿੱਪਣੀ, ਇਹ ਕੋਈ ਉਸਾਰੂ ਸੋਚ ਨਹੀਂ ਹੈਗੀ। अपने पट्टी साहब मैं तुहानु एक गल थोड़ा जिहा अपने ना एक कंट्रोवर्सी दा मसला है। जिवें उर्दू सदर कहिंदे ने जिहड़ा अच्छा अंग्रेजी प्रेसिडेंट कहने प्रधान कह सकते हैं जेड़ा राष्ट्रपति या राष्ट्रपति का लफ्ज यह है पति असल राष्ट्र का पति कोई हुंदा ही नहीं गा किस लैंग्वेज चो यह दिया हुआ यह मैनू पता ही नहीं हद तक लग्या पढ़ाई की सब कुछ किया उधर जे दफा उधर कहा गया सदर साहब सदर साहेबा उर्दू च ਪੰਜਾਬੀ ਚ ਕਹਾਂਗੇ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਆ ਅੰਗਰੇਜ਼ੀ ਵਿੱਚ ਪ੍ਰੈਜ਼ੀਡੈਂਟ ਹੋਰ ਕੁਛ ਵੀ ਨਹੀਂ ਨਾਲ ਪ੍ਰੈਜ਼ੀਡੈਂਟ ਹੈ ਇਹ ਪਤੀ ਔਰ ਪਤਨੀ ਦਾ ਕਿ ਫੀਮੇਲ ਪਤੀ ਕਿਵੇਂ ਬਣ ਸਕਦਾ ਕਿਸੇ ਚੀਜ਼ ਦੀ ਕੋਈ ਇਹ ਥੋੜੀ ਕਲੈਰੀਫਿਕੇਸ਼ਨ ਕਰਨੀ ਚਾਹੀਦੀ ਹੈ ਰਾਸ਼ਟਰਪਤੀ ਕਹਿਣਾ ਹੀ ਨਹੀਂ ਚਾਹੀਦਾ ਪ੍ਰਧਾਨ ਸਦਰ ਔਰ ਪ੍ਰੈਜ਼ੀਡੈਂਟ ਹਾਂਜੀ ਜਿਹੜਾ ਸਾਡੀ ਕੌਮ ਨੇ ਸਾਡੇ ਦੇਸ਼ ਨੇ ਸਾਡੀ ਵਿਆਕਰਨ ਨੇ ਸਾਨੂੰ ਲਕਮ ਦਿੱਤਾ ਨਾ ਤੁਸੀਂ ਉਰਦੂ ਦੀ ਗੱਲ ਕਰਦੇ ਤੁਸੀਂ ਅੰਗਰੇਜ਼ੀ ਦੀ ਗੱਲ ਕਰਦੇ ਮੈਂ ਤੁਹਾਡੇ ਨਾਲ ਹਿੰਦੀ ਦੀ ਗੱਲ ਕਰਦਾ ਸੰਵਿਧਾਨ ਦੀ ਕਰਦਾ ਸੰਵਿਧਾਨ ਦੇ ਵਿੱਚ ਰਾਸ਼ਟਰਪਤੀ ਸ਼ਬਦ ਹੈਗਾ ਇਸ ਕਰਕੇ ਆਪਾਂ ਉਹਦੇ ਤੇ ਟਿੱਪਣੀ ਨਾ ਕਰੀਏ ਸ਼ਬਦ ਹੈਗਾ ਉਹਨੂੰ ਕਾਹਨੂੰ ਕਰਨੀ ਹੈ ਦੇਖੋ ਰਾਸ਼ਟਰਪਤੀ ਸ਼ਬਦ ਕਿਤੇ ਨਹੀਂ ਹੈਗਾ ਰਾਸ਼ਟਰਪਤੀ ਹੈਗਾ ਜਦੋਂ ਪ੍ਰਿਤਵਾ ਪਾਟਲ ਬਣੀ ਸੀ ਨਾ ਰਾਸ਼ਟਰਪਤੀ ਉਦੋਂ ਵੀ ਕੁਛ ਲੋਕਾਂ ਨੇ ਦੱਬੀ ਵਿੱਚ ਕਿਹਾ ਸੀਗਾ ਲੇਕਿਨ ਉਹ ਰਾਸ਼ਟਰਪਤੀ ਜੀ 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 ਰਾਸ਼ਟਰਪਤੀ ਮਾਲਕ ਸੀ ਉਹਨੂੰ ਕਿਹਾ ਗਿਆ ਸੀ ਇਸ ਕਰਕੇ ਆਪਾਂ ਉੱਥੇ ਟਿੱਪਣੀ ਨਾ ਕਰੀਏ ਜੀ ਜਿਹੜੀ ਚੀਜ਼ ਸੰਵਿਧਾਨ ਦੇ ਅਨੁਸਾਰ ਮੰਨੀ ਗਈ ਆ ਨਿਯਮਾਂ ਤੱਕ ਮੰਨੀ ਗਈ ਉਹਨੂੰ ਆਪਾਂ ਨੂੰ ਪ੍ਰਵਾਨਗੀ ਦੇਣੀ ਕਿਉਂ ਸਦਰ ਤੁਹਾਡੀ ਗੱਲ ਠੀਕ ਆ ਪਾਕਿਸਤਾਨ ਦੇ ਵਿੱਚ ਰਾਸ਼ਟਰਪਤੀ ਨੂੰ ਉਰਦੂ ਚੋਂ ਸਦਰੀ ਕਹਿੰਦੇ ਆ ਪਟੀ ਸਾਹਿਬ ਲੈਂਦੇ ਆ ਨੈਕਸਟ ਕਾਲ ਆਨ ਦੀ ਏਅਰ ਹੈਲੋ ਸਤਿ ਸ਼੍ਰੀ ਅਕਾਲ ਜੀ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਜੀ ਸਾਹਿਬ ਜੀ ਸਤਿ ਸ਼੍ਰੀ ਅਕਾਲ ਪਟੀ ਸਾਹਿਬ ਸਤਿ ਸ਼੍ਰੀ ਅਕਾਲ ਮੈਂ ਕਿਹਾ ਜੀ ਆਪਣੇ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਸੋਨੀਆ ਗਾਂਧੀ ਨੂੰ ਜਰਸੀ ਗਾ ਕੇ ਅਸੀਂ ਮਰਿਆਦਾ ਹੈ ਕਿੱਥੇ ਕਿਹਨਾਂ ਦੇ ਕੋਲ ਹੈ ਕਿ ਨਹੀਂ ਮਰਿਆਦਾ ਦੀ ਗੱਲ ਕਰਦੇ ਕਿਹੜੇ ਅਹੁਦੇ ਤੇ ਹੈਗੇ ਬਿਲਕੁਲ ਇੱਕ ਦੀ ਗੱਲ ਨੀ ਕੀਤੀ ਸਾਰਿਆਂ ਨੇ ਗੱਲ ਕੀਤੀ ਮੁਸਲਮਾਨ ਮਰਵਾਏ ਆ ਖੁਦ ਉਹਨਾਂ ਦੇ ਖੁਦ ਪ੍ਰਧਾਨ ਮੰਤਰੀ ਉਹਨਾਂ ਦੇ ਉਸ ਟਾਈਮ ਤੇ ਪ੍ਰਧਾਨ ਜਿਹੜੇ ਸੀ ਅਟਲ ਬਿਹਾਰੀ ਵਾਜਪਾਈ ਨੇ ਕਿਹਾ ਸੀਗਾ ਕਿ ਰਾਜੇ ਨੂੰ ਆਪਣਾ ਧਰਮ ਨਿਭਾਉਣਾ ਚਾਹੀਦਾ ਤਾਂ ਜੋ ਨੀਵੀਂ ਜੀ ਪਾ ਕਹਿੰਦਾ ਜੀ ਉਹ ਹੀ ਨਿਭਾ ਰਹਾ ਹਾਂ ਰਾਸ਼ਟਰਪਤੀ ਨੂੰ ਰਾਸ਼ਟਰਪਤੀ ਨੂੰ ਕੀ ਕਹਿਣਾ ਹੈ ਉਹਨੇ ਇੰਗਲਿਸ਼ ਚ ਕਿਹਾ ਹੈ ਸਦਨ ਦੇ ਵਿੱਚ ਕਿਹਾ ਹੈ ਵੇਖੋ ਜੋ ਮਰਜ਼ੀ ਕਿਉਂ ਲੋਕੀ ਮਤਾਂ ਉਹਦੇ ਫਿਰ ਕਿਉਂ ਪ੍ਰਧਾਨ ਮੰਤਰੀ 300 ਸੀਟਾਂ ਲੈ ਕੇ ਜਿਹਨੇ ਨਾ 350 ਲੈਣੀਆਂ ਸੀ ਕੋਈ ਗੱਲ ਨੀ
ਜਿਹੜਾ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਇੱਕ ਅਹੁਦਾ ਹੈਗਾ ਵਾ, ਆਪਾਂ ਉਹਦੀ ਮੈਗਨੀਫਿਕੇਸ਼ਨ ਵੀ ਕਰਨਾ ਚਾਹੀਦਾ, ਨਾ ਕਿ ਇੱਕ ਨੂੰ ਹੀ ਉਹਨੂੰ ਵੀ ਜੱਜ ਦੀ ਗਾਣੀ ਕਹਿਣਾ ਚਾਹੀਦਾ, ਕਿਸੇ ਨੂੰ ਉਹ ਵੀ ਕਿਸੇ ਅਹੁਦੇ ਤੇ ਬੈਠਾ ਆ ਉਹ ਵੀ ਕਮ ਸੇ ਕਮ, ਨਾ ਕਿ ਦੂਸਰੇ ਆਪੋਜੀਸ਼ਨ ਦੀ ਹੈਗੀ ਉਹਨੂੰ ਵੀ ਜੱਜ ਦੀ ਗਾਣੀ ਕਹਿਣਾ ਚਾਹੀਦਾ ਨਾ ਜੀ, ਕਿੱਦਾਂ ਦਾ ਪਹਿਲਾ ਲੱਭਦੇ ਜੱਜ ਦੀ ਗਾਣੀ ਕਹਿੰਦੇ ਆ, ਅਸੀਂ ਕਿਸੇ ਨੂੰ ਹਿੰਦੂਸਤਾਨ ਦੀ ਤੁਸੀਂ ਬੰਦੇ ਦੀ ਤੁਹੀਨ ਕਰਕੇ ਬੈਠਾ ਨਹੀਂ ਬਣਦਾ ਜੀ। ਓਕੇ ਪਹਿਲੋ ਤੁਸੀਂ ਪਹਿਲੋ ਭੱਟੀ ਸਾਹਿਬ ਬੋਲਣ, ਤੁਸੀਂ ਬੋਲਣ ਵਿੱਚ ਵਿਚਾਰੇ ਨਾ ਕੋਈ ਗੱਲ ਫਿਰ ਓਵਰਲੈਪ ਹੋ ਜਾਂਦੀ ਹੈ ਜੀ। ਤੁਸੀਂ ਕੀ ਕਹਿ ਰਹੇ ਹੋ ਕਾਲਰ? ਦੇਖੋ ਜੀ ਕੁਇਕਲੀ ਭਾਜੀ ਕੁਇਕਲੀ, ਹੈਲੋ ਚਲੋ ਜੀ ਕੱਟ ਕੇ ਜੀ, ਕੋਈ ਗੱਲ ਨੀ ਜੀ। ਜੀ ਭੱਟੀ ਸਾਹਿਬ ਚਾਵਲਾ ਸਾਹਿਬ, ਅਸੀਂ ਇਹ ਨੀ ਗੱਲ ਕੀਤੀ, ਅਸੀਂ ਕਿਹਾ ਵੀ ਕਿਸੇ ਵੀ ਵੱਡੇ ਬੰਦੇ ਦੀ ਤਖ਼ਤ ਟਿਕੇ ਬੈਠਾ ਵਾ ਉਹਦੀ ਤੁਹੀਨ ਕਰਕੇ ਅਸੀਂ ਵੱਡੇ ਨੀ ਬਣ ਸਕਦੇ, ਨਹੀਂ ਨਹੀਂ ਬਣ ਸਕਦੇ, ਬਿਲਕੁਲ ਸਹੀ ਗੱਲ। ਅਸੀਂ ਕਹਿੰਦੇ ਠੀਕ ਹੈ ਮੌਤ ਅਸਤਾਗਰ, ਮੋਦੀ ਸਾਹਿਬ ਉਹਨੇ ਮੌਤ ਅਸਤਾਗਰ ਕਹਿੰਦੇ ਅਸੀਂ ਉਦੋਂ ਬਕਾਇਦਾ ਤੌਰ ਤੇ ਵਾਜਪੇਈ ਸਿੰਘ ਨੇ ਕਿਹਾ ਸੀਗਾ ਕਿਉਂ ਪ੍ਰਧਾਨ ਮੰਤਰੀ ਬਣਾਇਆ ਤੁਸੀਂ, ਫੁੱਲ ਮੈਜੋਰਟੀ ਨੇ ਬਣਾਇਆ ਜਿਉਂ ਪ੍ਰਧਾਨ ਮੰਤਰੀ, ਸਾਨੂੰ ਪ੍ਰਧਾਨ ਮੰਤਰੀ ਬਣਨਾ ਪਊਗਾ, ਇੱਕ ਮੇਰੇ ਬਣਨ ਨਾਲ ਨਾ ਮੰਨਣ ਜਾਂ ਤੁਹਾਡੇ ਨਾ ਮੰਨਣ ਨਾਲ ਕੁਛ ਹੋਣ ਵਾਲਾ ਨਹੀਂ ਹੈ ਜੀ। ਲੈਂਦੇ ਨੈਕਸਟ ਕਾਲ ਆਉਂਦੀ ਹੈ, ਸਤਿ ਸ਼੍ਰੀ ਅਕਾਲ ਕਾਲਰ। ਸਤਿ ਸ਼੍ਰੀ ਅਕਾਲ ਜੀ, ਜੀ ਆਪਣੇ ਪੱਟੀ ਸਾਹਿਬ ਜੀ, ਪੱਟੀ ਸਾਹਿਬ ਸੁਣ ਰਹੇ ਨਾ? ਜੀ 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 ਕੁਇਕਲੀ ਸਰ, ਕੁਇਕਲੀ ਟਾਈਮ ਸਰ ਕੋ ਥੋੜਾ ਹੀ ਹੈ ਜੀ। ਹਾਂਜੀ ਓਕੇ ਜੀ, ਪੱਟੀ ਸਾਹਿਬ ਜਦ ਮੇਰੀ ਉਮਰ 86ਵਾਂ ਸਾਲ ਲੱਗਾ, 85 ਸਾਲ ਹੈ ਤੁਹਾਡੀ, ਮੇਰੇ ਨਾਲ ਮੇਰਾ ਖਿਆਲ ਉਮਰ ਮੈਨੂੰ ਪਤਾ ਤਾਂ ਹੈ ਨੀ ਘੱਟ ਹੋਣੀ ਹੈ, ਉਸ ਵਕਤ ਵੀ ਇਹ ਗੱਲ ਉੱਠੀ ਸੀ ਰਾਸ਼ਟਰਪਤੀ ਦਾ ਜਿਹੜਾ ਵਿੱਚ ਨਾ ਟਾਈਟਲ ਸੰਵਿਧਾਨ ਵਿੱਚ ਪਾਇਆ ਗਿਆ, ਇਹ ਉਹ ਜਦ ਵੀ ਕੰਟਰੋਵਰਸੀ ਸੀਗੀ ਵੀ ਜੇ ਫੀਮੇਲ ਹੋ ਜੂ ਉਹਨੂੰ ਰਾਸ਼ਟਰਪਤੀ ਕਿਵੇਂ ਕਹਾਂਗੇ, ਰਾਸ਼ਟਰਪਤੀ ਦਾ। ਅੱਛਾ ਦੂਜੀ ਗੱਲ, ਕਿਸੇ ਮੁਲਕ ਵਿੱਚ ਜਿੱਥੇ ਹਿੰਦੀ ਸਪੀਕਿੰਗ ਵੀ ਹੈਗੇ ਨੇ ਕੁਝ ਮੁਲਕ ਜਿਵੇਂ ਕੋਲ, ਰਾਸ਼ਟਰਪਤੀ ਲਫ਼ਜ਼ ਕਿਤੇ ਨੀ ਗਾ, ਗ੍ਰਾਮੈਟਿਕਲੀ ਸੰਬੋਧਨ ਕਰਨਾ ਪਊਗਾ। ਜੇ ਮੁੱਖ ਮੰਤਰੀ ਸਾਡੀ ਸ਼ੀਲਾ ਦੀਕਸ਼ਿਤ ਰਹੀ ਆ, ਬੀਬੀ ਭੱਠਲ ਰਹੀ ਆ, ਕਿੰਨੇ ਮੁੱਖ ਮੰਤਰੀ ਕੁਲਵੀਰ ਬਤਾਰੀ ਹੈਗੀ ਆ, ਮਮਤਾ ਬੈਨਰਜੀ ਅਸੀਂ ਕਦੀ ਕਦੇ ਫੀਮੇਲ ਲਾਇਆ ਲਾਇਆ ਉਹਨੂੰ, ਮੁੱਖ ਮੰਤਰੀ ਇਕਲੇ ਮੁੱਖ ਮੰਤਰੀ, ਮੁੱਖ ਮੰਤਰੀ ਬਿਲਕੁਲ ਜੀ। ਭੱਟੀ ਸਾਹਿਬ ਜਾਣ ਜਾਂਦੇ ਮੰਗ ਹੋ ਰਹੀ ਹੈ ਜੀ ਸੁਖਬੀਰ ਸਿੰਘ ਬਾਦਲ ਜੀ ਦੀ ਅਸਤੀਫੇ ਦੀ, ਅਤੇ ਨਾਲ ਦੀ ਨਾਲ ਖਾਸਮ ਖਾਸ ਸੂਤਰਾਂ ਤੋਂ ਪਤਾ ਲੱਗਿਆ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਡਿਮਾਂਡ ਕੀਤਾ ਗਿਆ ਹੈ ਕਿ ਉਹ ਵੀ ਅਸਤੀਫਾ ਦੇਣ। ਇਹ ਬਿਕਰਮਜੀਤ ਸਿੰਘ ਮਜੀਠੀ, ਬਿਕਰਮ ਸਿੰਘ ਮਜੀਠੀਆ ਦੇ ਇੱਕ ਖਾਸਮ ਖਾਸ ਸਰਬਜੀਤ ਸਿੰਘ ਸਾਹਿਬ ਹੈ, ਜੇ ਉਹ ਸਭ ਹੀ ਇਹ ਗੱਲ ਕਹਿੰਦਾ ਵੀ ਵੇਖੋ ਜੀ ਸੰਦੀਪ ਸਿੰਘ ਬਾਦਲ ਨੂੰ ਪਾਰਟੀ ਨੂੰ ਬਚਾਉਣ ਵਾਸਤੇ ਅਸਤੀਫਾ ਦੇਣਾ ਚਾਹੀਦਾ ਕਿਉਂਕਿ ਹੁਣ ਮੰਗ 4 ਵਜੇ ਉੱਠ ਗਈ, ਤੇ ਜੇ ਬਿਕਰਮ ਸਿੰਘ ਮਜੀਠੀਆ ਦਾ ਖਾਸਮ ਖਾਸ ਇਹ ਗੱਲ ਕਹਿ ਰਿਹਾ ਤੇ ਗੱਲ ਕਿੱਧਰ ਨੂੰ ਜਾਂਦੀ ਹੈ ਸੋਚਣ ਵਾਲੀ ਗੱਲ। ਇੰਝ ਲੱਗਦਾ ਵਾ ਕਿ ਜਿਸ ਤਰੀਕੇ ਨਾਲ ਫਤਿਹਗੜ੍ਹ ਸਾਹਿਬ ਵਾਸਤੇ ਪਹਿਲਾਂ ਤੇ ਮੰਗ ਉੱਠੀ ਕਿ ਤੁਸੀਂ ਅਸਤੀਫਾ ਦੇਵੇ ਬਿਕਰਮ ਸੰਦੀਪ ਸਿੰਘ ਬਾਦਲ, ਅੱਜ ਉੱਥੇ 2-3 ਬੰਦਿਆਂ ਨੇ ਕਹਿਤਾ ਨਹੀਂ ਜੀ ਸੁਖਬੀਰ ਬਾਦਲ ਨੂੰ ਅਸਤੀਫਾ ਦੇਣ ਦੀ ਲੋੜ ਨਹੀਂ, ਆਪਣੇ ਅਹੁਦੇ ਤੇ ਬਣੇ ਰਹਿਣ। ਇਹਦਾ ਮਤਲਬ ਦੋ ਗਰੁੱਪ ਬਣ ਗਏ, ਕਿਸੇ ਵੇਲੇ ਵੀ ਅਕਾਲੀ ਦਲ ਦੇ ਵਿੱਚ ਪਾੜ ਪੈ ਸਕਦਾ ਹੈ, ਦੋ ਗਰੁੱਪ ਹੋ ਸਕਦੇ। ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਲਈ ਤਿਆਰ ਨੇ, ਜਦੋਂ ਜਿਹਦਾ ਅੱਜ ਪ੍ਰਸ਼ਨ ਕੀਤੀ ਤੇ ਉਹਨਾਂ ਨੂੰ ਪੁੱਛਿਆ ਵੇਖੋ ਜੀ ਤੁਸੀਂ ਦੱਸੋ ਵੀ ਅਕਾਲੀ ਦਲ ਦੀਆਂ ਪਰੰਪਰਾਵਾਂ ਕਿਹੜੀਆਂ, ਸੰਵਿਧਾਨ ਕੀ ਕਹਿੰਦਾ, ਕਹਿੰਦੇ ਇਹ ਤੁਹਾਨੂੰ ਪਤਾ ਨੀ ਸੰਵਿਧਾਨ ਕੀ ਕਹਿੰਦਾ ਪਰੰਪਰਾ ਕਿਹੜੀ ਹੈ, ਸਾਨੂੰ ਤੇ ਆ ਵੀ ਸੁਖਜੀਤ ਸਿੰਘ ਬਾਦਲ ਨੂੰ ਅਸਤੀਫਾ ਦੇਣ ਦੀ ਲੋੜ ਨਹੀਂ। ਸਾਡੀਆਂ ਪਰੰਪਰਾ ਰਹੀ ਆ ਵੀ ਜਦੋਂ ਵੀ ਪਾਰਟੀ ਹਾਰਦੀ ਆ ਪ੍ਰਧਾਨ ਆਪਣਾ ਅਸਤੀਫਾ ਪੇਸ਼ ਕਰਦਾ ਗਾ, ਐਗਜ਼ੀਕਿਊਟਿਵ ਕਮੇਟੀ ਦੀ ਮਰਜ਼ੀ ਆ, ਅਨੁਸ਼ਾਸਨੀ ਕਮੇਟੀ ਦੀ ਮਰਜ਼ੀ ਆ ਕਿ ਉਹ ਅਸਤੀਫਾ ਪ੍ਰਵਾਨ ਕਰੇ ਜਾਂ ਨਾ ਕਰੇ, ਲੇਕਿਨ ਇੱਥੇ ਅਸਤੀਫਿਆਂ ਦੀ ਗੱਲ ਕੋਈ ਨਹੀਂ ਹੁੰਦੀ। ਅਸੀਂ ਸੁਖਬੀਰ ਬਾਦਲ ਦੇ ਖਿਲਾਫ ਨੀ, ਇਹ ਉਹਨਾਂ ਦਾ ਜ਼ਰੂਰੀ ਮਾਮਲਾ, ਲੇਕਿਨ ਸਾਡਾ ਚਰਚਾ ਕਰਨਾ ਸੀ ਕਿ ਵੀ ਦੋ ਧਿਰਾਂ ਸਾਹਮਣੇ ਚਰਚਾ ਕਰਕੇ ਅਸੀਂ ਆਪਣੇ ਸਰੋਤਿਆਂ ਦੇ ਸਨਮੁਖ ਰੱਖਣਾ ਚਾਹੁੰਦੇ ਕਿ ਅਸਲ ਕਹਾਣੀ ਕੀ ਵਿੱਚੇ, ਕਹਾਣੀ ਇਸ ਪਾਸੇ ਵੱਧ ਰਹੀ ਆ ਜੀ ਕਿ ਸਾਡੇ ਜਿਹੜੇ ਮਾਨਯੋਗ ਚੰਦੂ ਮਾਜਰਾ ਸਾਹਿਬ ਉਹਨਾਂ ਦੇ ਘਰ ਜਾ ਕੇ ਸੁਖਬੀਰ ਸਿੰਘ ਮਨਾਉਣ ਵੀ ਗਏ, ਉਹਨਾਂ ਨੇ ਉਹਨਾਂ ਸੁਰੱਖਾ ਵੀ ਦਿੱਤਾ, ਲੇਕਿਨ ਅਜੇ ਵੀ ਉਹ ਡਿਮਾਂਡ ਕਰ ਰਹੇ ਕਿ ਸੁਖਬੀਰ ਬਾਦਲ ਜੀ ਅਸਤੀਫਾ ਦੇ ਦਿਓ, ਪਾਰਟੀ ਬਚ ਜੂ, ਜੇ ਨਹੀਂ ਦੋ ਧੜੀ ਹੋ ਗਏ ਤੇ ਨਾ ਆਪਾਂ ਗਾਹ ਜੋਗੇ ਤੇ ਨਾ ਪਛਾਹ ਜੋਗੇ, ਨਾ ਹਾਂ ਜੋਗੇ ਤੇ ਨਾ ਜੋਗੇ ਜੀ।
जी बड़ी साहब टाइम देने वास्ते बहुत बहुत धन्यवाद थोड़ा शाम को मुलाकात होगी प्रोग्राम दे विच थैंक यू सो मच जी सत श्री अकाल जी तुसी सुन रहे हो चावला न्यूज़ नेटवर्क टोरंटो CNN टोरंटो